ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਅਲੈਕਮ। ਆ ਜਿਹੜੀ ਆ ਨਾ ਇਹ ਪੈਟਰੋਲ ਪਾਉਣ ਵਾਸਤੇ ਬਣਾਈ ਹੈਗੀ ਆ। ਦਿਸ ਇਜ਼ ਦਾ ਫॉर द ਗੈਸਲੀਨ ਟੂ ਗੋਜ਼ ਇਨ ਟੂ ਦਾ ਕਾਰ ਔਰ ਮੋਟਰਸਾਈਕਲ। ਦਿਸ ਇਜ਼ ਦਾ ਫਰੰਟ, you can put in the tank, and this is the back side so air can go and is flow the gas। ਇਹ ਤੇਲ ਪਾਉਣੇ ਵਾਸਤੇ ਹੈਗੀ, ਪੈਟਰੋਲ ਪਾਉਣੇ ਵਾਸਤੇ ਆ। ਅਤੇ ਇਹ ਜਿਹੜੀ ਆ ਇਹ 'ਤੇ ਇਸ ਤਰ੍ਹਾਂ ਢੱਕਣ ਲੱਗ ਜਾਏਗਾ। ਅਤੇ ਜਿਹੜੇ ਤੁਸੀਂ ਗੈਸ ਪਾਉਣੀ ਇਹਨੂੰ ਖੋਲ੍ਹ ਦਿਓ ਜਾਂ ਢਿੱਲਾ ਕਰ ਦਿਓ ਅਤੇ ਤੁਹਾਡਾ ਪੈਟਰੋਲ ਜਿਹੜਾ ਬੜੇ ਆਰਾਮ ਨਾਲ ਪੈ ਜਾਏਗਾ। ਅਤੇ ਇਹਦਾ ਜਿਹੜਾ ਢੱਕਣ ਆ, ਜੈਸੇ ਵੈਸੇ ਬੰਦ ਕਰਨਾ ਹੈ ਪੈਟਰੋਲ, ਤੁਸੀਂ ਪੰਪ ਤੋਂ ਲੈਣਾ ਹੈ ਅਤੇ ਇਹਨੂੰ ਢੱਕਣ ਲਾ ਲਓ ਅਤੇ ਬੰਦ ਕਰ ਲਓ। ਅਤੇ ਆਪਣਾ ਇਹ ਮੈਂ ਤਾਰ ਦੇ ਨਾਲ ਇਸ ਤਰ੍ਹਾਂ ਵਿੱਚ ਪਾ ਕੇ ਨਾ, ਇਹ ਜਿਹੜੀ ਤਾਰ ਦੇ ਨਾਲ ਪਾ ਕੇ ਅਤੇ ਉਹ ਫਿਰ ਮੈਂ ਇੱਧਰ ਦੀ ਖਿੱਚ ਲਿਆ ਹੈਗਾ ਇਹਨੂੰ। ਆਹ ਜਿਹੜਾ ਢੱਕਣ ਆ ਇਹ ਤੁਸੀਂ ਦੇਖ ਲਿਓ ਕਿਸ ਤਰ੍ਹਾਂ ਖਿੱਚਣਾ। ਅਤੇ ਤਾਰ ਦੇ ਨਾਲ ਇੱਦਾਂ ਦੀ ਤਾਰ ਲਈ ਆ ਮੈਂ, ਇਹਨਾਂ ਤਾਰ ਪਾ ਕੇ ਤਾਂ ਇੱਕ ਪਾਸਿਓਂ ਅਤੇ ਢੱਕਣ ਖਿੱਚ ਲਿਆ ਹੈਗਾ ਆ। ਠੀਕ ਹੈ ਜੀ, ਅਤੇ ਤੁਸੀਂ ਕਰ ਸਕਦੇ ਹੋ ਬੜੀ ਆਸਾਨੀ ਨਾਲ। ਅਤੇ ਮੈਂ ਮੁੜ ਕੇ ਹੁਣੇ ਇਹਦੇ ਉੱਤੇ ਸੀਲੈਂਟ ਲਾਉਣ ਲੱਗਾ ਹਾਂ ਅਤੇ ਉਹ ਮੈਂ ਬਣਾਇਆ ਹੈਗਾ ਅਤੇ ਹੁਣੇ ਮੈਂ ਤੁਹਾਨੂੰ ਉਹ ਦੱਸ। ਇਹ ਜਿਹੜਾ ਇਹਦਾ ਸੀਲੈਂਟ ਹੈਗਾ ਆ, ਇਹਨੂੰ ਜੋ ਵੀ ਤੁਸੀਂ ਬੋਲਦੇ ਹੋ, ਇਹਨੂੰ ਐਮਸੀਲ ਵੀ ਕਹਿੰਦੇ ਆ ਅਤੇ ਹੋਰ ਵੀ ਨਾਂ ਹੈਗਾ ਇਹਦਾ। ਅਤੇ ਇਹ ਜਿਹੜੀ ਹੈ ਮੈਂ ਮਿਕਸ ਕਰ ਰਿਹਾ ਸੀ ਅਤੇ ਮੈਂ ਕਿਹਾ ਤੁਹਾਨੂੰ ਇਹ ਵੀ ਦੱਸ ਦਿਆਂ ਵੀ ਮੈਂ ਕੀ ਪਾ ਰਿਹਾ ਇਹਦੇ ਉੱਤੇ। ਅਤੇ ਇਹਨੂੰ ਤੁਸੀਂ ਮਿਕਸ ਕਰ ਸਕਦੇ ਹੋ ਅੱਛੀ ਤਰ੍ਹਾਂ। ਠੀਕ ਹੈ ਜੀ, ਅੱਛੀ ਤਰ੍ਹਾਂ ਮਿਕਸ ਕਰਨਾ। ਮਿਕਸ ਕਰਕੇ ਫਿਰ ਮੈਂ ਤੁਹਾਨੂੰ ਦੱਸਦਾ। ਥੋੜ੍ਹਾ ਜਿਹਾ ਅਤੇ ਲਿਕੁਇਡ ਪਾ ਸਕਦੇ ਹੋ, ਜਾਂ ਲਿਕੁਇਡ ਪਾਉਣਾ ਆ। ਅਤੇ ਇਹ ਲਿਕੁਇਡ ਜਿਹੜਾ ਹੈਗਾ ਆ ਇਹ ਸਿਰਫ ਨਹੁੰ ਸਾਫ਼ ਕਰਨ ਵਾਲਾ ਹੈਗਾ, ਇਹਦੇ ਨਾਲ ਸੋਫਟ ਹੋ ਜਾਂਦਾ ਥੋੜ੍ਹਾ ਜਿਹਾ। ਠੀਕ ਹੈ ਜੀ, ਲਓ ਜੀ, this is the one I fix it. Just put that sealant and to seal it. So now I'm gonna wait for other 24 hour, maybe 12 hours, so I can put back the cover so it will be dried up well. ਤੋ ਚੰਗੀ ਤਰ੍ਹਾਂ ਸੁੱਕ ਜਾਣ ਤੋਂ ਬਾਅਦ ਫਿਰ ਤੁਸੀਂ ਇਹ 'ਤੇ ਕਵਰ ਪਾ ਦਿਓ, ਦੋਨੇ ਢੱਕਣ ਲਾ ਦਿਓ ਅਤੇ ਮੁੜ ਕੇ ਤੇਲ ਪਾਉਣ ਦੇ ਤੁਹਾਡੇ ਕੰਮ ਆ ਜਾਵੇਗਾ। ਠੀਕ ਹੈ ਜੀ, ਅਤੇ ਫਿਰ ਮੁੜ ਕੇ ਤੁਹਾਨੂੰ ਤੇਲ ਪਾਉਣ ਦੀ ਦੂਸਰੀ ਵੀਡੀਓ ਮੈਂ ਦਿਖਾਵਾਂਗਾ, ਬੜੀ ਆਸਾਨੀ ਨਾਲ ਪਾ ਲਓਗੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਟੇਕ ਕੇਅਰ, ਸਟੇ ਸੇਫ ਐਂਡ ਹੈਲਥੀ। ਆਪ ਜੀ ਦਾ ਦੋਸਤ friend Balwinder Kumar. Thank you for watching this video. If you can share it. If you do like it, then enjoy it and share the video. Thank you. Stay safe and healthy.